स्वागत है किसान वीरों तुहाडा सिदकडेरी फार्मिंग दे विच। किसान वीरों अज जिहड़ी वीडियो बना रहे हैं पिंड वलटोहा इहनू तहसील पट्टी पैंदी है ते जिला जिहड़ा हैगा उह तरन तारन। सो वलटोहे पिंड दे विचों वीडियो बना रहे हैं ते जिहड़े घर चों अज वीडियो बनाउणा है दोस्तों पहली वीडियो वीर कोलों वपार दा काम है पशु वीर कोल आउंदे आ रूटीन दे विच। अज दी इस वीडियो दे विच चार नग थोनू विकाऊ जिहड़े विक्री वाले आ उह दिखाउणे आ जिहदे च पहले नंबर ते मज तुसीं देखोगे क्योंकि इह वी बैल्ट सारी नीली रावी वाली आ ते उहदे करके नीली रावी मज दरम्याने जे रेट दी। एक होर मज बहुत चंगा दुध वीर दस रहा वीर थले तैयार है रेट इहदा दुध दे हिसाब ते जायज़ होऊगा। ते दो मझां फुल हैवी है सामने मज भी तुसीं देखोगे गब्बण हजे टाइम लैंदी आ सूण च ते नाल इहदे खड़ी आ दोस्तो जिहदे थले दुध भी चंगा तैयार है ते जिहदा ढांचा भी देखोगे थोनू पसंद आऊगा। सो चार नग विक्री वाले है इन्हां तों बिना जिहड़े अंदर पशु बद्धे आ उह वीर दे अपने घरे रखे वे पशु आ सो उन्हां ते वी कैमरा एक वार जरूर मार दिंदे आ। हालांकि विक्री वाले पशु जिहड़े बाहरली साइड ते आ उही है एक बाई कोल दसो मीनी झोटी जिहड़ी सामने तुसीं देख रहे हो पिछले पैर वाइट है पूस ज़्यादा चिट्टी है ढांचे की बहुत सोहनी ये घरे रखी हुई है। सो शुरुआत दोस्तों करांगे आपां जिहड़े घट रेट वाले पशु उन्हां तों ते लास्ट ते आउंदा तुहानूं दिखा देंगे एक बहुत सोहनी मझ जिहड़ी बिलकुल इधरले पास्यों देखिए तां पहले नंबर ते वधी हुई है। रेट वीडियो च होणगे तुहानूं जिहड़ा पशु पसंद आ जू तसली करन लई तुसीं इत्थे पहुंचणा वलटोहे पिंड दे विच ते आ के आपदी तसली ना खरीदो। आओ वीर नाल गलबात करदे हां। वीर सत श्री अकाल। सत श्री अकाल वीर जी। सत श्री अकाल। नाम दसी वीर अपना। नाम मेरा गुरपिंदर सिंह जी। ठीक है। हाँ जी गुरपिंदर भाई व्यापार का काम करदे नु किन्ना चिर हो गया? आपां नु वीर जी पहला व्यापार का अपना मामा जी हुणी काम करदे सी उन्हां नु 14-15 साल हो गए सी काम करदे नु। ठीक है। ते उस तो बाद फिर मैं बाहर गया सी ते जो लॉकडाउन होया सी ना उस तो बाद फिर इधर आ गए सी ते उस तो बाद आपां पशु घर रखे ते नाल व्यापार का काम वी। अच्छा व्यापार का काम जानी लॉकडाउन तो बाद जाके इत्थे? हाँ जी इत्थे कीता बट ए है पी अपना पहला घर मामा जी करते होंगे जो छोटे होंगे सर उन्होंने पशु लैन रुझान पशुआ शुरू तो ही। ठीक है। अच्छा बाहर जाके आया वीरे ते इधरले जेडे ओ तां पशु छड्डदे जांदे आ तूं उधरों आके शौक है फिर पशु पालन दा? ए शौक आ वीर जी मेरा ए है पी इटली भी वीरों हो गया वा इटली भी जिथे आपां फार्म दे विच जॉब कीती आ। ठीक है। इत्थे चंगीआं अपना भी 74 तों लै के 80 लीटर 85 लीटर तक वैड़ा सी जिहड़ियां आपां आपदे हत्थीं मिल्किंग करदे सी। अच्छा। ते इह चीज़ दा शौक आ। ठीक है। शौक करके फिर दो बारी वीजा आया सी। अच्छा। क्योंकि उदों मेरा जदों लॉकडाउन सी उदों वीजा रह गया सी 2 महीने दा ते बाद खत्म हो गया सी। अच्छा। उस तो बाद फिर वीजा अप्लाई कीता सी वीर ने ते फिर मैं आपदा इधर पशुआं दा कुछ दुध दा काम चला लिया सी। अच्छा। कोई 30-40 लीटर दुध तुरिया जांदा सी ते नाल मैं व्यापार दा काम चालू कीता पशु लै के वेच। हां जी चंगे पशु लै के मज्जां ही खरीद दे। हाँ जी मझां भी ते गावां भी चंगे कोई रिकॉर्ड दी गां होवे ते गां भी लै। पशु हर टाइम हुंदे इत्थे फिर? हाँ जी हर टाइम अपने कोल 5 तों 6 पशु तैयार मिलणगे तुहानूं। कल हैगे सी 3 पशु हले कल विके आ जी। अच्छा अज जिहड़ी पहले नंबर ते मझ आ ਇਹ ਜੀ ਤੀਜਾ ਸੂਆ ਐਰਕੀ ਮੱਝ ਸੂਈ ਆ ਹਾਲੇ ਬੌਲੇ ਤੋਂ ਬਾਹਰ ਹੋਈ ਹੈ ਜਿੱਦਾਂ ਆਪਾਂ ਬੌਲਾ ਨਹੀਂ ਇਸ ਵਕਤ ਹੋਣੇ ਦੇ ਥੱਲੇ ਹੈਗਾ। ਠੀਕ ਹੈ ਵੀਰ ਜੀ ਇਹਨੂੰ ਸੂਈ ਨੂੰ ਤਕਰੀਬਨ ਅੱਜ 6 ਦਿਨ ਹੋਏ ਗਏ ਪੰਜਵਾਂ ਛੇਵਾਂ ਦਿਨ। ਠੀਕ ਹੈ। ਤੇ ਤਕਰੀਬਨ ਇਸ ਟਾਈਮ ਇਹਦੇ ਥੱਲੇ 9 ਤੋਂ 10 ਕਿਲੋ ਜਿਹੜਾ ਦੁੱਧ ਆ ਕਿੰਨਾ ਕੁ ਦੁੱਧ ਪਾ ਦੂਗੀ? ਦੁੱਧ ਵੀਰ ਜੀ ਜ਼ਿਆਦਾ ਨਹੀਂ ਕਹੂੰਗਾ 12 ਕੁ ਲੀਟਰ ਦੁੱਧ ਪਾਊਗੀ। ਠੀਕ ਹੈ। ਬੱਚਾ ਇਹਦੇ ਨਾਲ? ਬੱਚਾ ਇਹਦੇ ਮਗਰ ਘੱਟਾ ਆ ਗਿਆ ਜੀ। ਰੇਟ ਇਹਦਾ ਕੀ ਰੱਖਿਆ? ਰੇਟ ਇਹਦਾ ਵੀਰ ਜੀ 62,000 ਰੁਪਈਆ। 62,000? ਹਾਂਜੀ ਭਾਜੀ ਤੁਰੇ ਬਈ ਦੱਸੋ ਡਿਮਾਂਡ 62,000 ਦੀ ਬੱਚਾ ਇਹਦੇ ਨਾਲ ਕੱਟਾ ਦੁੱਧ 9 ਕਿਲੋ ਤੋਂ ਇਸ ਟਾਈਮ ਬਾਹਰ ਆ 12 ਕਿਲੋ ਵੀਰ ਕਹਿੰਦਾ ਦੁੱਧ ਪਾ ਦੂ ਦਰਮਿਆਨੇ ਕੱਦ ਦੀ ਮੱਝ ਆ ਬਾਹਲਾ ਵੱਡਾ ਕੱਦ ਨਹੀਂ ਪਰ ਥੱਲਿਓ ਸਾਫ਼ ਸੁਥਰੀ ਆ। ਹਾਂਜੀ ਥੱਲੇ ਦੀ ਬਹੁਤ ਸਾਫ਼ ਆ ਜੀ। ਬੱਚਾ ਇਹਦੇ ਨਾਲ ਦੋਸਤੋ ਕੱਟਾ ਤੁਹਾਨੂੰ ਕੱਟਾ ਵੀ ਦਿਖਾ ਦੇਣਾ ਜੇ ਕੋਈ ਵੀਰ ਸੋਚਦਾ ਵੀ ਨੀਲੀ ਰਾਵੀ ਦੇ ਬੱਚੇ ਲੈਣੇ ਆ ਤਾਂ ਕੋਕੜ ਮੱਝਾਂ ਵਾਲਾ ਹੀ ਰੇਟ ਹੈ 62,000 ਰੁਪਈਆ। ਦੁੱਧ ਸੱਜਰ ਮੱਝ ਆ ਗਰਮੀ ਗਰਮੀ ਚੰਗਾ ਪਿਆਉ ਇਹਦਾ ਬੱਚਾ ਤੁਹਾਨੂੰ ਜ਼ਰੂਰ ਸੁਣਾ ਗਿਆ ਜੀ। ਕੱਟਾ ਨੂੰ ਮੈਂ ਚੰਗੇ ਸੀਮਣ ਵੀ ਚੰਗਾ ਭਰਾਇਆ ਸੀ। ਇਹ ਦੱਸੋ ਕੱਟਾ ਇਸ ਮੱਝ ਦਾ ਇਹ ਤੁਹਾਨੂੰ ਇਸ ਲਈ ਦਿਖਾਇਆ ਵੀ ਇੱਕ ਤਾਂ ਤੁਹਾਨੂੰ ਤਾਜ਼ੀ ਸੂਈ ਦੱਸਿਆ ਤਾਂ ਨਾੜੂਆ ਨਾਲ ਦਿਸੂਗਾ ਦੂਜੀ ਗੱਲ
ਬੱਚਾ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਇਹ ਮੱਝ ਕਿੱਦਾਂ ਦੇ ਪਾ ਸਕਦੀ ਹੈ। ਸੋ ਇਹ ਪਹਿਲੇ ਨੰਬਰ ਤੇ ਮੱਝ ਆ ਜਿਹੜੀ ਵਿਕਰੀ ਵਾਸਤੇ ਹੈ। ਜਿਹੜੀ ਦੋ ਨੰਬਰ ਤੇ ਮੱਝ ਆ ਬਾਈ ਇਹ ਵੀਰ ਜੀ ਐਰਕੀ ਤੀਜਾ ਸੂਗਾ ਵਾ, ਜਿੱਥੋਂ ਲਈ ਉਹ ਤੇ ਦੂਜਾ ਕਹਿੰਦੇ ਪਰ ਨਹੀਂ ਆਪਾਂ ਆਪਦੇ ਹਿਸਾਬ ਦੇ ਨਾਲ ਤੀਜਾ ਸੂਗਾ ਐਰਕੀ ਮੱਝ ਸੂਈ ਹੈ। ਠੀਕ ਹੈ ਵੀਰ ਜੀ, ਐਸ ਪ੍ਰੈਜੈਂਟ ਇਹਦੇ ਥੱਲੇ 15 ਕਿਲੋ ਦੁੱਧ ਤਿਆਰ ਹੈ ਜੀ। ਠੀਕ ਹੈ, ਦੂਜੇ ਸੂਏ ਦਾ ਰਿਕਾਰਡ ਜੇ ਦਾ 16 ਕਿਲੋ 400 ਗ੍ਰਾਮ ਦਾ ਉਹਨਾਂ ਨੇ ਮਿੰਟੀ ਵਾਲਾ ਜਿਹੜਾ ਕੰਡੇ ਵਾਲਾ ਰਿਕਾਰਡ ਹੈ ਨਾ ਉਹ ਦੱਸਿਆ ਸੀ। ਠੀਕ ਹੈ, ਐਸ ਪ੍ਰੈਜੈਂਟ ਇਹਦੇ ਥੱਲੇ 15 ਕਿਲੋ ਦੁੱਧ ਇਸ ਟਾਈਮ ਤਿਆਰ ਹੈਗਾ। ਠੀਕ ਹੈ, ਬੱਚਾ ਕੀ ਇਹਦੇ ਨਾਲ? ਬੱਚਾ ਇਹਦੇ ਮਗਰ ਕੱਟਾ ਆ ਜੀ, ਕੋਈ ਵੀ ਵੀਰ ਆ ਕੇ ਆਪਦਾ ਮੇਰਾ ਦੋਵੇਂ ਟਾਈਮ ਤਸੱਲੀ ਕਰਕੇ ਪਸ਼ੂ ਲਿਜਾ ਸਕਦਾ ਹੈ। ਰੇਟ ਇਹਦਾ ਕੀ ਰੱਖਣਾ? ਇਹਦਾ ਵੀਰ ਜੀ 90,000 ਰੁਪਈਆ। 90,000? ਹਾਂਜੀ, ਖੋਲਿਓ ਦੋਸਤੋ। ਡਿਮਾਂਡ 90,000 ਦੀ, ਸੂਆ ਤੀਜਾ। ਵੀਰ ਕਹਿੰਦਾ ਵੀ 15 ਕਿਲੋ ਦੁੱਧ ਹਾਜ਼ਰ ਹੈ, ਤੁਸੀਂ ਦੋ ਟਾਈਮ ਚੋਲਿਓ ਜੇ ਤਸੱਲੀ ਤੁਸੀਂ ਕਰਨੀ ਹੈ। ਇਹ ਵੀ ਦਰਮਿਆਨੇ ਕੱਦ ਕਾਠ ਦੀ ਮੱਝ ਹੈ, ਪਰ ਜੇ ਦੁੱਧ ਦੇਖਦੇ ਹਾਂ ਤਾਂ ਬਹੁਤ ਚੰਗਾ ਤਿਆਰ। ਹਵਾਨਾ ਵੀ ਜੋਸ਼ ਵਾਲਾ ਹੈ, ਚੜਾਈ ਦੇ ਵਿੱਚ ਹੈ ਮੁੱਢ ਹਵਾਨੇ ਦਾ, ਥਣ ਦਾ ਸਾਈਜ਼ ਵੀ ਸੋਹਣਾ, ਕੱਦ ਦਰਮਿਆਨਾ, ਪਰ ਹਵਾਨੇ ਦੇ ਉੱਤੇ ਨਾੜਾਂ ਬਹੁਤ ਸੋਹਣੀਆਂ ਦਿਸਦੀਆਂ ਸਾਈਡ ਉੱਤੋਂ। ਇਹਦੇ ਨਾਲ ਬੱਚਾ ਕੱਟਾ ਦੱਸੋ? ਹਾਂਜੀ, ਪੂਰੇ ਸਰੀਰ ਦੇ ਭਾਜੀ ਇਹਦੇ ਨਾੜਾਂ ਨਾਲ ਹੈ, ਬਿਲਕੁਲ ਪੂਰੇ ਸਰੀਰ ਦੇ ਉੱਤੇ ਹੀ ਨਾੜਾਂ। ਪੂਛ ਫੜੀ ਮੇਰੇ ਦੀ। ਸੋ ਦੋਸਤੋ, ਦੁੱਧ ਵਾਲੀ ਮੱਝ ਛੋਟੇ ਢਾਂਚੇ ਚ ਹੈ, ਪਰ ਤੁਹਾਨੂੰ ਪਸੰਦ ਆਊਗੀ ਕਿਉਂਕਿ ਦੁੱਧ ਵੀਰ ਬਹੁਤ ਸੋਹਣਾ ਇਹਦੇ ਥੱਲੇ ਦੱਸ ਰਿਹਾ। ਉਸ ਹਿਸਾਬ ਤੇ ਰੇਟ ਵੀ ਜੇ ਦੇਖਦੇ ਆ ਤਾਂ ਇਹਦਾ ਜਾਇਜ਼ ਹੈ। ਇਹਦੋਂ ਅੱਗੇ ਇੱਕ ਭਾਰੀ ਝੋਟੀ ਹੈ, ਇਹ ਗੱਭਣ ਹੈ ਹਜੇ, ਇਹਦੇ ਬਾਰੇ ਬਾਈ ਤੋਂ ਪੁੱਛਦੇ ਆ ਬਾਈ ਕਿੰਨਵਾਂ ਸੂਆ ਸੂਗੀ? ਇਹ ਭਾਜੀ ਐਰਕੀ ਦੂਜਾ ਸੂਆ ਸੋਣੀ ਆ। ਠੀਕ ਹੈ ਜੀ, ਤੇ ਪਹਿਲੇ ਸੂਏ ਮਾਲਕਾਂ ਦੇ ਦੱਸਣ ਦੇ ਕਾਰਨ 17 ਕਿਲੋ ਝੋਟੀ ਨੇ ਦੁੱਧ ਪਾਇਆ ਜੀ। ਠੀਕ ਹੈ, ਹਾਂਜੀ। ਅੱਛਾ, ਹੁਣ ਕਿੰਨਾ ਚਿਰ ਲੈ ਜੂ? ਹੁਣ ਲੈ ਜੂਗੀ ਵੱਡੀ ਗੱਲ ਕੋਈ 8-10 ਦਿਨ ਹਲੇ ਝੋਟੀ ਖੜਦੀ ਆ। 8-10 ਦਿਨ ਹਜੇ ਲੈ ਜੂ? ਹਲੇ ਹਲੇ 10 ਦਿਨ ਦੇ ਕਰੀਬ, 11 ਵੀ ਖੜ ਸਕਦੀ ਆ। ਠੀਕ ਹੈ, ਤਕਰੀਬਨ ਇੰਨਾ ਹੀ ਖੜੂਗੀ, 10-11 ਦਿਨ ਦੇ ਵਿੱਚ ਝੋਟੀ ਸੂਪੂਗੀ। ਰੇਟ ਇਹਦਾ ਕੀ ਰੱਖਾਂਗੇ? ਇਹਦਾ ਵੀਰ ਜੀ ਰੇਟ ਹੈਗਾ ਜੀ 1,35,000 ਰੁਪਏ। 1,35,000? ਹਾਂਜੀ, ਖੋਲੀ ਬਾਈ। ਦੋਸਤੋ, ਮੱਝ ਤੁਸੀਂ ਦੇਖੋ ਜੇ ਹੱਦੋਂ ਵੱਧ ਭਾਰੀ ਹੈ। ਢਾਂਚੇ ਨੂੰ ਜੇ ਤੁਸੀਂ ਪਾਕਿਸਤਾਨ ਵਾਲੇ ਢਾਂਚੇ ਨੂੰ ਸਮਝਣਾ ਤਾਂ ਫਿਰ ਇਹ ਛੋਟੀ ਲੱਤ ਦੀ ਹੈ। ਅੱਖ ਵੀ ਦੋਨਾਂ 'ਚ ਥੋੜ੍ਹਾ ਥੋੜ੍ਹਾ ਵਾਈਟ ਰੰਗ ਹੈਗਾ, ਪਰ ਜੇ ਇਹਨੂੰ ਵਜ਼ਨ ਨੂੰ ਦੇਖਦੇ ਹਾਂ ਤਾਂ ਉਹ ਵੀ ਬਹੁਤ ਚੰਗਾ। ਹਵਾਨਾ ਚੌੜਾ ਬਹੁਤ ਹੈ, ਪਰ ਹਜੇ 8-10 ਦਿਨ ਲੈਂਦੀ ਹੈ। ਮੁੱਢ ਜਿਹੜਾ ਉਹ ਚੌੜਾ ਇਹਦਾ ਹਵਾਨੇ ਦਾ, ਅਤੇ ਪਿੱਛੋਂ ਸਟਾਰਟਿੰਗ ਪੁਆਇੰਟ ਉੱਤੋਂ ਹੀ ਸ਼ੁਰੂ ਹੁੰਦਾ ਦੋਸਤੋ ਹਵਾਨੇ ਦਾ, ਉਹ ਤੁਸੀਂ ਦੇਖ ਲਓਗੇ। ਪੂਛ ਇਹਦੀ ਟੁੱਟੀ ਵੀ ਹੈ, ਲੰਡੀ ਹੈ ਇਸ ਟਾਈਮ। ਪੀ ਲੈਂਦੇ ਪਾਣੀ ਬਾਈ, ਕੋਈ ਗੱਲ ਨਹੀਂ। ਸੋ ਹਵਾਨਾ ਤੁਹਾਨੂੰ ਦਿਖਾਊਂਗਾ ਦੋਸਤੋ ਜਦੋਂ ਇਹ ਖੇਲ ਤੇ ਖੜਦੀ ਹੈ। ਇੱਥੋਂ ਦੇਖੋ ਹਵਾਨਾ, ਢਿੱਲਾਪਣ ਫੁੱਲ ਆ ਹਵਾਨੇ 'ਚ, ਗਾਵਾਂ ਵਾਂਗੂ ਢਿੱਲਾਪਣ, ਪਰ ਅਗਾਂਹ ਨੂੰ ਥੋੜ੍ਹਾ ਜਿਹਾ ਹਵਾਨਾ ਲੱਗਦਾ ਵੀ ਵੱਧ ਰੱਖੂਗੀ। ਸਟਾਰਟਿੰਗ ਬੇਸ਼ੱਕ ਪਿੱਛੋਂ ਫੁੱਲ ਉੱਪਰੋਂ ਕਰ ਰਹੀ ਹੈ। 1,35,000 ਦੋਸਤੋ ਇਹਦਾ ਰੇਟ ਹੈ ਜਿਹੜੀ ਡਿਮਾਂਡ ਵੀਰ ਨੇ ਕੀਤੀ ਹੈ। ਕੱਦ ਵਜਨ ਮੱਝ ਦਾ ਚੰਗਾ, ਸਿੰਗ ਕੁੰਡਿਆਂ ਦੀ ਹੈ। ਸੋ ਜਿਹਨੂੰ ਪਸੰਦ ਆਵੇ ਦੋਸਤੋ ਤਾਂ ਕਾਲ ਬਾਈ ਨੂੰ ਕਰਿਓ। ਫੁੱਲ ਹੈਵੀ ਸੋਹਣੀ ਮੱਝ ਤੁਹਾਨੂੰ ਦਿਖਾ ਰਿਹਾ, ਦੁੱਧ ਵਾਲੇ ਪੱਖ ਤੋਂ ਵੀ ਵੀਰ ਚੰਗਾ ਰਿਕਾਰਡ ਇਹਦਾ ਦੱਸ ਰਿਹਾ, ਅਤੇ ਜੇ ਇਹਦਾ ਢਾਂਚੇ ਨੂੰ ਦੇਖਦੇ ਹਾਂ ਤਾਂ ਉਹ ਵੀ ਬਹੁਤ ਚੰਗਾ। ਸੋ ਇਹਦਾ ਤੁਸੀਂ ਸਟਰਕਚਰ, ਪਿੱਠ ਪੁੜੇ ਦੀ ਚੜਾਈ ਉਹ ਤੁਸੀਂ ਦੇਖ ਰਹੇ ਹੋਵੋਗੇ। ਹਜੇ ਇਹਨੇ ਜੋਸ਼ 'ਚ ਆਉਣਾ, ਹਜੇ ਇਹਨੇ ਤਿਆਰ ਹੋਣਾ, ਜਦੋਂ ਤਿਆਰ ਹੋਊਗੀ ਉਦੋਂ ਫੁੱਲ ਇਸ ਮੱਝ ਨੇ ਭਰਨਾ। ਆਓ ਹੁਣ ਇੱਕ ਤਿਆਰ ਦੁੱਧ ਵਾਲੀ ਮੱਝ ਲਾਸਟ 'ਤੇ ਤੁਹਾਨੂੰ ਦਿਖਾਉਂਦੇ ਹਾਂ। ਇਹਦੀ ਕੀ ਡਿਟੇਲ ਆ ਬਾਈ, ਕਿੰਨਵਾਂ ਸੂਆ ਸੂਪੀ? ਇਹ ਵੀਰ ਜੀ ਦੂਜਾ ਸੂਆ ਵਾ। ਠੀਕ ਹੈ ਜੀ, ਤੇ ਇਹਦੇ 6 ਦੰਦ ਦਾ ਮੂੰਹ, 6 ਦੰਦ ਦੂਜਾ ਸੂਆ। ਹਾਂਜੀ, ਦੂਜਾ ਸੂਆ। ਇਹ ਇਧਰੋਂ ਹੀ ਖਰੀਦੀ ਹੈ, ਕਿੱਥੋਂ ਆਈ? ਨਹੀਂ ਜੀ, ਭਾਰਤ ਤੋਂ, ਦੋਵੇਂ ਮੱਝਾਂ ਹਰਿਆਣੇ ਤੋਂ ਖਰੀਦੀਆਂ ਜੀ। ਠੀਕ ਹੈ, ਹਾਂਜੀ, ਤੇ ਇਹ ਵੀਰ ਉਹਨਾਂ ਦੀ ਖਰੀਦ ਉਧਰੋਂ ਆ, ਉਹਨਾਂ ਤੋਂ ਗਾਂ ਮੈਂ ਲਈ ਹੈ ਜੀ। ਅੱਛਾ, ਠੀਕ ਹੈ, ਉਹਨਾਂ ਖਰੀਦ ਕੇ ਉਧਰੋਂ ਲਿਆਂਦੀਆਂ ਸੀ। ਠੀਕ ਹੈ ਜੀ, ਇਹ ਪਹਿਲੇ ਸੂਏ ਕਾਫੀ ਮਹਿੰਗੀ ਮੱਝ ਲੈ ਕੇ ਆਏ ਸੀ। ਠੀਕ ਹੈ, ਤੇ ਪਹਿਲੇ ਸੂਏ ਦੁੱਧ ਦਾ ਰਿਕਾਰਡ ਇਹਦਾ 18 ਕਿਲੋ ਸਮਥਿੰਗ ਦਾ ਪਹਿਲੇ ਸੂਏ ਦਾ ਰਿਕਾਰਡ ਸੀ। ਠੀਕ ਹੈ, ਇਸ ਟਾਈਮ ਵੀਰ ਜੀ 17 ਲੀਟਰ ਦੁੱਧ ਇਹਦੇ ਥੱਲੇ ਗਾ। ਹਾਲੇ ਸੂਈ ਨੂੰ ਵੀ ਅੱਜ 6ਵਾਂ ਦੇਣਾ, 6ਵਾਂ 7ਵਾਂ ਦੇਣਾ। ਠੀਕ ਹੈ, ਸੂਈ ਨੂੰ ਅੱਜ। ਠੀਕ ਹੈ, ਠੀਕ ਹੈ ਜੀ, ਤੇ ਇਸ ਟਾਈਮ 17 ਲੀਟਰ ਦੁੱਧ ਤਿਆਰ ਆ ਮੇਰਾ ਵੀਰ ਜੀ। ਕੋਈ ਵੀ ਡੱਬੇ ਵਾਲਾ ਆ ਕੇ ਆਪਦਾ ਮਿਣ ਸਕਦਾ ਵਾ। ਠੀਕ ਹੈ, ਬੱਚਾ ਇਹਦੇ ਨਾਲ ਕੀ ਹੈ? ਇਹਦੇ ਮਗਰ ਕੱਟੀ ਆ ਗਈ, ਇਹਦੇ ਮਗਰ ਕੱਟੀ ਹੈ। ਹਾਂਜੀ, ਇਹਦਾ ਰੇਟ ਕੀ ਰੱਖਾਂਗੇ ਵੀਰ? ਇਹਦਾ ਵੀਰ ਜੀ 1.5 ਲੱਖ ਰੁਪਈਆ। 1.5 ਲੱਖ? ਹਾਂਜੀ। ਦੱਸੋ ਮੱਝ ਦੀ ਬਾਡੀ ਬਣਤਰ ਦੇਖਿਓ, ਖੜੀ ਰਹਿਣ ਦੀ ਮਾੜਾ ਹੈ ਬਾਈ, ਹੋਰ ਪਾਸੇ ਮਾੜਾ ਹੈ ਤੁਸੀਂ। ਇਹਦੀ ਬਿਊਟੀ ਵੀ ਦੇਖਣ ਵਾਲੀ ਹੈ ਦੋਸਤੋ, ਇਹਦੇ ਸਾਰੇ ਪਿੰਡੇ ਦੇ ਉੱਤੇ ਤੁਹਾਨੂੰ ਨਾੜਾਂ ਦਿਸਣਗੀਆਂ। ਹਵਾਨਾ 1 ਨੰਬਰ ਹੈ, ਜੋਸ਼ ਵਾਲਾ, ਥਣ ਦਾ ਸਾਈਜ਼ ਬਹੁਤ ਸੋਹਣਾ,
ਪੂਛ ਦੇ ਵਿੱਚ ਥੋੜੇ ਬਹੁਤੇ ਵਾਲ ਜ਼ਰੂਰ ਵਾਈਟ ਦਿਸਣਗੇ, ਬਾਕੀ ਕਾਲੀ। ਕੱਦ ਚੰਗਾ, ਧੌਣ ਬਹੁਤ ਲੰਬੀ ਆ, ਅੱਗੇ ਨੂੰ ਗਰਦਨ ਦੀ ਲੰਬਾਈ ਫੁੱਲ। ਪਿਓਰ ਮੁਰਾ ਦੇ ਕਰੈਕਟਰ ਦੋਸਤੋ ਇਸ ਮੱਝ ਦੇ ਤੁਸੀਂ ਦੇਖ ਰਹੇ ਹੋ। 1.5 ਲੱਖ ਰੁਪਈਆ ਇਹਦੀ ਡਿਮਾਂਡ ਆ, ਅਤੇ ਇਹ ਸਿਰਫ ਰੇਟ ਜਿਹੜੇ ਵੀਡੀਓ 'ਚ ਕੀਤੇ ਆ ਉਹ ਤੁਹਾਡੀ ਚੁਆਇਸ ਨੂੰ ਪੂਰਾ ਕਰਨ ਵਾਸਤੇ ਹੀ ਹੈ। ਜਿਹਨੂੰ ਪਸੰਦ ਆਵੇ ਖਰੀਦਣਾ, ਉਹਨੇ ਸਾਰੇ ਪਿੰਡੇ 'ਤੇ ਤੁਹਾਨੂੰ ਨਾੜਾਂ ਦਿਸਣੀਆਂ। 6 ਦੰਦ ਆ ਮੂੰਹ ਦੇ ਵਿੱਚੋਂ ਹਜੇ ਨੇ, ਜਵਾਨ ਪੂਰੀ ਹੋਣਾ, ਕੱਦ ਹੋਰ ਵਧੂਗਾ ਥੋੜਾ ਬਹੁਤ ਤੇ ਢਾਂਚਾ ਵੀ ਖੁੱਲੂਗਾ। ਤੋਰ ਦੇ ਬਾਈ ਨੂੰ। ਦੇਖੋ ਦੋਸਤੋ ਇਹਦਾ ਕੱਦ ਵਜਨ ਭਾਰੀ ਮੱਝ, ਥੋੜੀ ਢਿੱਲੀ ਛੱਡ ਕੇ ਤੋਰ ਲਾ ਬਾਈ, ਫਿਰ ਤੁਰ ਪੂ ਸਹੀ ਹੈ। ਦੇਖ ਸਕਦੇ ਹੋ ਦੋਸਤੋ ਇਸ ਮੱਝ ਦੀ ਵੀ ਬਿਊਟੀ ਤੁਸੀਂ। ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਹੈ, ਇਹ ਵੀ ਇਹਦਾ ਪਲੱਸ ਪੁਆਇੰਟ ਰਹੂਗਾ। ਇਹ ਕੱਟੀ ਇਸ ਮੱਝ ਦੇ ਨਾਲ ਆ ਜਿਹੜੀ ਖੜੀ ਹੈ। ਤੁਹਾਨੂੰ ਫੇਰ ਮੱਝ ਇਹ ਮੈਂ ਦਿਖਾਉਣਾ, ਕਿਉਂਕਿ ਰੇਟ ਮੰਗਿਆ ਤਾਂ ਤੁਹਾਨੂੰ ਚੀਜ਼ ਵੀ ਉੱਦਾਂ ਦੀ ਦਿਸਣੀ ਜ਼ਰੂਰੀ ਹੈ। ਤੋ ਬਹੁਤ ਸੋਹਣੀ ਮੱਝ ਦੋਸਤੋ ਤੁਸੀਂ ਇਸ ਟਾਈਮ ਦੇਖ ਰਹੇ ਹੋ ਸਕਰੀਨ ਉੱਤੇ। ਲੈ ਚੱਲ ਹੋ ਗਿਆ ਤੂੰ। ਸੋ ਦੋਸਤੋ ਹੁਣ ਤੁਸੀਂ ਇਸ ਮੱਝ ਦੀ ਬਾਡੀ ਬਣਤਰ ਨੂੰ ਦੇਖੋ, ਪਸੰਦ ਆਊ। ਬਹੁਤ ਸੋਹਣੀ ਮੱਝ ਵੀਰ ਕੋਲ ਇਸ ਟਾਈਮ ਵਿਕਰੀ ਵਾਲੀ, ਹਵਾਨਾ ਜੋਸ਼ ਵਾਲਾ ਦੋਸਤੋ। ਥਣ ਦਾ ਸਹਿਜ ਸੋਹਣਾ, ਹਵਾਨਾ ਤੁਹਾਨੂੰ ਦਿਸਦਾ ਹੋਊਗਾ, ਪੱਟਾਂ ਦੇ ਸੰਨ 'ਚ ਫੁੱਲ ਚੌੜਾ, ਬਹੁਤ ਸੋਹਣੀ ਝੋਟੀ। ਦੂਜਾ ਸੂਆ, 6 ਦੰਦ ਮੂੰਹ ਦੇ ਵਿੱਚੋਂ। ਸੋ ਦੰਦਾਂ ਦੇ ਵਿੱਚ ਸੂਈ ਵੀ ਹੈ ਦੋਸਤੋ, ਹਜੇ ਦੂਜਾ ਸੂਆ ਸੂਈ ਵੀ ਹੈ। ਚੰਗਾ ਦੁੱਧ ਤਿਆਰ ਆ, ਬਾਕੀ ਤੁਸੀਂ ਆ ਕੇ ਚੋ ਕੇ ਮਿਹਨਤੀ ਕਰਕੇ ਇੰਨਾ ਦੁੱਧ ਲੈ ਸਕਦੇ ਹੋ ਜਿੰਨਾ ਵੀਰ ਨੇ ਦੱਸਿਆ। ਪਹਿਲੀ ਵੀਡੀਓ ਸੀ ਦੋਸਤੋ ਵੀਰ ਕੋਲ ਜਿਹੜੀ ਬਣਾਈ ਹੈ, ਅਤੇ ਤੁਹਾਨੂੰ ਉਹਦੇ 'ਚ ਦਿਖਾਏ ਹੈ 4 ਨਾਗ। ਤੁਹਾਨੂੰ ਜਿਹੜਾ ਪਸ਼ੂ ਇਹਨਾਂ 'ਚੋਂ ਚੰਗਾ ਲੱਗੇ, ਨੰਬਰ ਮੈਂ ਸਕਰੀਨ ਉੱਤੇ ਚਲਾ ਦਿੰਦਾ ਹੁੰਦਾ ਹਰੇਕ ਵੀਰ ਦਾ, ਕਾਲ ਤੁਸੀਂ ਇਸ ਨੰਬਰ 'ਤੇ ਕਰ ਸਕਦੇ ਹੋ। ਦਰਮਿਆਨੇ ਜੇ ਰੇਟ ਤੋਂ ਜਿਹੜਾ ਅੱਜ ਦੀ ਇਸ ਲੋਟ ਦੇ ਵਿੱਚ ਰੇਟ ਸ਼ੁਰੂ ਹੁੰਦਾ, ਅਤੇ ਲਾਸਟ ਤੱਕ ਕੁਆਲਿਟੀ ਦੇ ਹਿਸਾਬ 'ਤੇ ਰੇਟ ਰਹਿਣਾ, ਅਤੇ ਲਾਸਟ 'ਤੇ ਤੁਹਾਨੂੰ ਦਿਖਾਇਆ ਵੀ ਹੀਰਾ ਹੀ ਹੈ, ਉਸ ਹਿਸਾਬ 'ਤੇ ਉਹਦਾ ਰੇਟ ਆ। ਸੋ ਦੋਸਤੋ ਜਿਹੜਾ ਪਸ਼ੂ ਤੁਹਾਨੂੰ ਤੁਹਾਡੇ ਸਮਝ ਮੁਤਾਬਕ ਚੰਗਾ ਲੱਗੇ ਤੁਸੀਂ ਉਹੀ ਖਰੀਦੋ। ਧੰਨਵਾਦ ਵੀਡੀਓ ਦੇਖਣ ਲਈ।